नमस्कार दोस्तों, मैं हूं तुहाड़ा दोस्त मनु मोड़। तो इस वीडियो में FCI के एग्जाम के रिलेटड प्रीवियस एग्जाम हुए ने जो भी जिहड़े भी स्टेट्स में हुए ने उन्हां नाल क्वेश्चन रिलेट करके इस वीडियो में इनकलूड किए हुए हैं, तो करके एग्जाम के पॉइंट ऑफ व्यू नाल काफ़ी इंपोर्टेंट क्वेश्चन ने डायरैक्टली तुहाड़े तो एग्जाम में इस टाइप के क्वेश्चन पूछे जाएंगे। वीडियो स्टार्ट करन तो पहला जल्दी नाल चैनल नूं सबसक्राइब कर लो जे तुसीं अपने एग्जाम की तैयारी नूं परफेक्ट करना चाहुंदे हो, एंड वीडियो नूं लाइक कर लो। तो एक गल होर, साडा वट्सअप ग्रुप वीडियो दे डिस्क्रिप्शन में लिंक जिसका दिता हुआ है उसमें जाके ज्वाइन कर लो, तो तुहानूं टाइम टू टाइम क्लासेस बारे इनफॉर्मेशन ग्रुप में मिलती रहे। ओके दोस्तों, ज़्यादा टाइम वेस्ट ना करते हुए सीधा आपां क्वेश्चन नंबर एक की गल करदे आं। खेत्रफल दे लिहाज नाल दुनिया दा सब तो छोटा देश कहड़ा है? ऑप्शन नंबर एक अमेरिका, नंबर दो मालदीप, नंबर तीन वैटिकन सिटी, नंबर तीन पाकिस्तान। जो तुहानू पता है तो जल्दी नाल वीडियो विच कमेंट कर दिओ, एंड राइट आंसर है जिहड़ा इसका है वैटिकन सिटी है, जिहड़ा खेत्रफल के हिसाब नाल एरिया वाइज का जिहड़ा सब तो छोटी कंट्री है। क्वेश्चन नंबर दो की गल करिए, इन्हां विचों सब तो सख्त धातु कीड़ी है? ऑप्शन नंबर एक प्लैटिनम, ऑप्शन नंबर बी पीतल, ऑप्शन नंबर सी हीरा, ऑप्शन नंबर डी टंगसन। ओके दोस्तों, जो तुम्हें पता है वीडियो में कमेंट करते रहो, जो भी क्वेश्चन तुम्हें आता है एंड ते तुसी काउंट करो, तो टोटल तुसी किन्ने सही जवाब दिते ने वो वीडियो में कमेंट करके दस दिओ। तो क्वेश्चन नंबर दो का सही आंसर है जो प्लैटिनम है, सब तो सख्त धात होंगी है। क्वेश्चन नंबर तीन की गल करिए, अकबर ने किस जीत की याद में बुलंद दरवाजा बनवाया से? ऑप्शन नंबर एक मारवाड़ की जीत, नंबर दो ऑप्शन नंबर बी गुजरात की जीत, नंबर तीन अहमदनगर की जीत, ऑप्शन नंबर डी दखण की जीत। तो ऑप्शन थोड़ा मिसटेक हो चुका है। तो क्वेश्चन नंबर तीन की गल करिए, गुजरात की जीत विच अकबर ने जीत की खुशी विच बुलंद दरवाजा बनवाया से। क्वेश्चन नंबर फोर की गल करिए, केड़ी संस्था स्टॉक मार्केट यानी शेयर बाजार को नियंत्रित करती है? इस सवाल का जवाब ओबवियस तुहानू पता होगा, बाकी एक बार ऑप्शन पढ़ लो। ऑप्शन नंबर ए है जिहड़ा वित्त मंत्रालय, ऑप्शन नंबर बी है रिजर्व बैंक, ऑप्शन नंबर सी है सेवी, ऑप्शन नंबर डी है SBI बैंक। तो शेयर मार्केट विच कोई हेराफेरी ना हो, है ना, कोई कांड ना हो, इसनू कंट्रोल कौन करता है? तो ऑप्शन नंबर सी सेवी इसे नियंत्रित रखता है। क्वेश्चन नंबर फाइव की गल करिए, राष्ट्रीय खेड दिवस कदों मनाया जाता है? तो ऑप्शन ने ऑप्शन नंबर ए 29 अगस्त, ऑप्शन नंबर बी 12 अगस्त, ऑप्शन नंबर सी 25 जून, तो ऑप्शन नंबर डी 11 जुलाई। जो तुहानू पता है वीडियो में कमेंट कर दो, बट इसका सही आंसर है जिहड़ा 29 अगस्त नू राष्ट्रीय खेड दिवस मनाया जाता है। क्वेश्चन नंबर सिक्स की गल करिए, भारतीय संसद के किहड़े सदन नूं हेठला सदन कहा जाता है? जल्दी नाल कमेंट कर दो जे पता है। तो ऑप्शन नंबर ए है जिहड़ा लोकसभा, ऑप्शन नंबर बी है राज्यसभा, ऑप्शन नंबर सी है विधानसभा, तो ऑप्शन नंबर डी है राष्ट्रपति। तो क्वेश्चन नंबर छे का सही आंसर जिहड़ा होगा वह लोकसभा, जिसनों सब तो हेठला सदन या लोअर सदन भी कहा जाता है। क्वेश्चन नंबर सात की गल करिए, अंग्रेजा ने भारत में व्यापार करने लई कीड़ी कंपनी का निर्माण किया? यह चार ऑप्शन ने तुहाडे सामने, ब्रिटिश राज, जस्टिन, इंडिया कंपनी, ब्रिटेन कंपनी, तो ईस्ट इंडिया कंपनी। तो क्वेश्चन नंबर सैवन का सही आंसर है जिहड़ा वो ईस्ट इंडिया कंपनी, भारत में इंटर होने लई यह कंपनी लैके आई सी, तो भारत इस कंपनी ने भारत में व्यापार किया, हौली हौली इसनू प्रॉफिट होने लग्या, तो इसने भारत पर कब्जा कर लिया। क्वेश्चन नंबर आठ की गल करिए, प्रसिद्ध पुस्तक गीतांजलि किसकी रचना है? मुंशी प्रेमचंद, ऑप्शन नंबर बी वल्लभ भाई पटेल, ऑप्शन नंबर सी रविंद्रनाथ टैगोर, ऑप्शन नंबर डी आनंदी पटेल। तो क्वेश्चन नंबर आठ का सही आंसर है जिहड़ा वो रविंद्रनाथ टैगोर है। ओके दोस्तों, अगे चलने तो पहला एक होर इनफॉर्मेशन, FCI एग्जाम की GK रिलेटड जो तुम इंपोर्टेंट क्वेश्चन की PDF फाइल में बाय करना चाहते हो जिसका प्राइस सिर्फ 44 रुपीज़ है, तो यह मेरा इंस्टाग्राम ID नंबर है, इससे मैं फॉलो करके मेरे गल करके पूरी जानकारी लैके फिर तुम जस्ट 44 रुपीज़ में इस इंपोर्टेंट क्वेश्चन की PDF फाइल में बाय कर सकते हो, एंड अपने एग्जाम की तैयारी परफेक्ट कर सकते हो। ओके दोस्तों, क्वेश्चन नंबर 9 की गल करिए, जोन परत किस कारण नष्ट हो रही है? मतलब
ਰੀਜ਼ਨ ਕੀ ਹੈ, ਓਜ਼ੋਨ ਪਰਤ ਨੂੰ ਨੁਕਸਾਨ ਹੋਣ ਦਾ ਕਿਹੜੇ ਕਾਰਨ ਕਰਕੇ ਨੁਕਸਾਨ ਹੁੰਦਾ ਜਾ ਰਿਹਾ ਓਜ਼ੋਨ ਪਰਤ ਨੂੰ? ਤਾਂ ਆਪਸ਼ਨ ਨੰਬਰ ਏ ਨਾਈਟ੍ਰੋਜਨ, ਆਪਸ਼ਨ ਨੰਬਰ ਬੀ ਕਾਰਬਨ ਡਾਈਆਕਸਾਈਡ, ਆਪਸ਼ਨ ਨੰਬਰ ਸੀ ਕਲੋਰੋ ਫਲੋਰੋਕਾਰਬਨ, ਆਪਸ਼ਨ ਨੰਬਰ ਡੀ ਮਿਥਾਈਨ। ਤਾਂ ਕੁਸ਼ਚਨ ਨੰਬਰ 9 ਦਾ ਸਹੀ ਆਨਸਰ ਹੈ ਕਲੋਰੋ ਫਲੋਰੋਕਾਰਬਨ। ਕੁਸ਼ਚਨ ਨੰਬਰ 10 ਦੀ ਗੱਲ ਕਰੀਏ, ਹੇਠ ਲਿਖਿਆਂ ਵਿੱਚੋਂ ਕਿਹੜਾ ਸਰੀਰ ਦੀ ਇਮਿਊਨੀਅਮ ਸਿਸਟਮ ਵਿੱਚ ਕੰਮ ਕਰਦਾ ਹੈ, ਮਤਲਬ ਰੋਗਾਂ ਵਿੱਚ ਬਿਮਾਰੀਆਂ ਨਾਲ ਲੜਨ ਲਈ ਸ਼ਕਤੀ ਪ੍ਰਦਾਨ ਕਰਦਾ ਸਰੀਰ ਨੂੰ ਕੀ ਕਰਦਾ? ਤਾਂ ਇਹ ਆਪਸ਼ਨ ਨੇ ਹੈਮੋਗਲੋਬਿਨ, ਲਾਲ ਲਹੂ ਦੇ ਸੈੱਲ, ਚਿੱਟੇ ਲਹੂ ਦੇ ਸੈੱਲ ਅਤੇ ਪਲਾਜ਼ਮਾ। ਅਤੇ ਕੁਸ਼ਚਨ ਨੰਬਰ 10 ਦਾ ਸਹੀ ਆਨਸਰ ਹੈ ਜਿਹੜਾ ਉਹ ਚਿੱਟੇ ਲਹੂ ਸੈੱਲ। ਕੁਸ਼ਚਨ ਨੰਬਰ 11 ਦੀ ਗੱਲ ਕਰੀਏ, ਭਾਰਤੀ ਸੰਵਿਧਾਨ ਨੂੰ ਕਦੋਂ ਅਪਣਾਇਆ ਗਿਆ ਸੀ? ਇਹ ਚਾਰ ਆਪਸ਼ਨ ਨੇ ਤੁਹਾਡੇ ਕੋਲ, ਅਤੇ ਆਪਾਂ ਥੋੜ੍ਹਾ ਹੈ ਨਾ ਜ਼ਿਆਦਾ ਵਧਾਉਂਦੇ ਨਹੀਂ ਵੀਡੀਓ ਨੂੰ, ਡਾਇਰੈਕਟਲੀ ਆਪ ਮੈਂ ਤੁਹਾਨੂੰ ਸਹੀ ਆਪਸ਼ਨ ਦੱਸ ਦਿੰਦਾ। ਅਤੇ ਕੁਸ਼ਚਨ ਨੰਬਰ 11 ਕੀ ਕਹਿੰਦਾ, ਭਾਰਤੀ ਸੰਵਿਧਾਨ ਨੂੰ ਕਦੋਂ ਅਪਣਾਇਆ ਗਿਆ ਸੀ, ਅਡੋਪਟ ਕਦੋਂ ਕੀਤਾ ਗਿਆ ਸੀ? ਤਾਂ 11ਵੇਂ ਨੰਬਰ ਕੁਸ਼ਚਨ ਦਾ ਸਹੀ ਆਨਸਰ ਜਿਹੜਾ 26 ਨਵੰਬਰ 1949, ਆਪਸ਼ਨ ਸੀ ਇਸਦਾ ਸਹੀ ਆਨਸਰ ਹੈ। ਕੁਸ਼ਚਨ ਨੰਬਰ 12 ਦੀ ਗੱਲ ਕਰੀਏ, ਅੰਨੇ ਦੀ ਪੜ੍ਹਨ ਵਾਲੀ ਲਿਪੀ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ, ਮਤਲਬ ਜੋ ਲੋਕ ਅੰਨੇ ਹੁੰਦੇ ਨੇ ਉਹਨਾਂ ਵਾਸਤੇ ਇੱਕ ਪੜ੍ਹਨ ਵਾਲੀ ਲੈਂਗੁਏਜ ਹੁੰਦੀ ਹੈ, ਜੋ ਉਹ ਫੀਲ ਕਰਕੇ ਟੱਚ ਕਰਕੇ ਸਟੱਡੀ ਕਰਦੇ ਨੇ ਉਸ ਬੁੱਕ ਨੂੰ, ਤਾਂ ਉਸ ਲਿਪੀ ਨੂੰ ਕੀ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਕੁਸ਼ਚਨ ਨੰਬਰ 12 ਦਾ ਸਹੀ ਆਨਸਰ ਹੈ ਜਿਹੜਾ ਬ੍ਰੇਲ ਲਿਪੀ ਕਿਹਾ ਜਾਂਦਾ ਹੈ, ਆਪਸ਼ਨ ਨੰਬਰ ਏ ਇਸਦਾ ਸਹੀ ਆਨਸਰ ਹੈ। ਕੁਸ਼ਚਨ ਨੰਬਰ 13 ਦੀ ਗੱਲ ਕਰੀਏ, ਕੇਂਦਰੀ ਮੰਤਰੀ ਮੰਡਲ ਕਿਸ ਨੂੰ ਜ਼ਿੰਮੇਦਾਰ ਹੈ? ਤਾਂ ਕੁਸ਼ਚਨ ਨੰਬਰ 13 ਦਾ ਜਿਹੜਾ ਸਹੀ ਆਨਸਰ ਉਹ ਲੋਕ ਸਭਾ ਨੂੰ, ਉਹ ਲੋਕ ਸਭਾ ਦੇ ਪ੍ਰਤੀ ਉੱਤਰ ਜਵਾਬਦੇਹੀ ਹੁੰਦਾ ਹੈ। ਕੁਸ਼ਚਨ ਨੰਬਰ 14 ਦੀ ਗੱਲ ਕਰੀਏ, ਰੰਜਨ ਨਮਾ ਫਾਰਸੀ ਸ਼ਬਦ ਦਾ ਅਨੁਵਾਦ ਕੀ ਹੈ? ਇੱਕ ਸ਼ਬਦ ਹੈ ਕੋਈ ਰੰਜਨਮਾ, ਇਹ ਫਾਰਸੀ ਲੈਂਗੁਏਜ ਦਾ ਵਰਡ ਹੈ ਇਹ, ਤਾਂ ਇਸਦਾ ਹਿੰਦੀ ਵਿੱਚ ਕੀ ਅਨੁਵਾਦ ਹੈ? ਤਾਂ ਆਪਸ਼ਨ ਨੰਬਰ ਸੀ ਮਹਾਭਾਰਤ, ਰੰਜਨਨਾਮਾ ਦਾ ਇਹ ਫਾਰਸੀ ਵਰਜ਼ਨ। ਉਹ ਕਹਿੰਦੇ ਸੋ ਆਪਾਂ ਹਿੰਦੀ ਵਿੱਚ ਮਹਾਭਾਰਤ ਕਹਿੰਦੇ ਨਾ, ਫਾਰਸੀ ਭਾਸ਼ਾ ਵਿੱਚ ਇਸਨੂੰ ਰੰਜਨਨਾਮਾ ਕਿਹਾ ਜਾਂਦਾ। ਕੁਸ਼ਚਨ ਨੰਬਰ 15 ਦੀ ਗੱਲ ਕਰੀਏ, ਠੋਸ ਪਦਾਰਥ ਕਿਵੇਂ ਗਰਮ ਹੁੰਦੇ ਨੇ, ਮਤਲਬ ਕਿਹੜੀ ਵਿਧੀ ਨਾਲ ਗਰਮ ਹੁੰਦੇ ਨੇ? ਤਾਂ ਕੁਸ਼ਚਨ ਨੰਬਰ 15 ਦਾ ਜਿਹੜਾ ਸਹੀ ਆਨਸਰ ਹੈ ਇਹ ਚਾਲਨ ਵਿਧੀ ਹੈ, ਅਤੇ ਸੋਰੀ ਚਲਾਨ ਲਿਖਿਆ ਗਿਆ, ਥੋੜ੍ਹੀ ਸਪੈਲਿੰਗ ਮਿਸਟੇਕ ਹੋ ਜਾਂਦੀ ਹੈ। ਤਾਂ ਚਾਲਨ ਵਿਧੀ ਦੁਆਰਾ ਠੋਸ ਪਦਾਰਥ ਗਰਮ ਕੀਤੇ ਜਾਂਦੇ ਨੇ। ਕੁਸ਼ਚਨ ਨੰਬਰ 16 ਦੀ ਗੱਲ ਕਰੀਏ, ਡਾਕਟਰ ਭੀਮ ਰਾਓ ਅੰਬੇਦਕਰ ਨੇ ਹੇਠ ਲਿਖਿਆ ਵਿੱਚੋਂ ਕਿਸ ਨੂੰ ਸੰਵਿਧਾਨ ਦਾ ਦਿਲ ਅਤੇ ਦਿਮਾਗ ਦੱਸਿਆ ਹੈ? ਤਾਂ ਆਪਸ਼ਨ ਨੰਬਰ 1 ਧਾਰਮਿਕ ਆਜ਼ਾਦੀ ਦਾ ਅਧਿਕਾਰ, ਆਪਸ਼ਨ ਨੰਬਰ ਬੀ ਸੰਵਿਧਾਨਕ ਉਪਚਾਰਾਂ ਦਾ ਅਧਿਕਾਰ, ਆਪਸ਼ਨ ਨੰਬਰ ਸੀ ਜਾਇਦਾਦ ਦਾ ਅਧਿਕਾਰ, ਆਪਸ਼ਨ ਨੰਬਰ ਡੀ ਬਰਾਬਰੀ ਦਾ ਅਧਿਕਾਰ। ਤਾਂ ਕੁਸ਼ਚਨ ਨੰਬਰ 16 ਦਾ ਜਿਹੜਾ ਰਾਈਟ ਆਨਸਰ ਹੈ ਉਹ ਸੰਵਿਧਾਨਕ ਉਪਚਾਰਾਂ ਦਾ ਅਧਿਕਾਰ, ਮਤਲਬ ਸਾਰਿਆਂ ਲਈ ਜਿਹੜਾ ਕਿ ਐਮਰਜੈਂਸੀ ਹੈ, ਹੋਸਪਿਟਲ ਦੀ ਸੇਵਾਵਾਂ ਨੇ ਉਹ ਸੰਵਿਧਾਨਕ ਕਰ ਦਿੱਤੀ ਗਈ, ਮਤਲਬ ਸਾਰਿਆਂ ਲਈ ਮੈਂਡੇਟਰੀ ਨੇ ਉਹ। ਕੁਸ਼ਚਨ ਨੰਬਰ 17 ਦੀ ਗੱਲ ਕਰੀਏ, ਬ੍ਰਿੰਦਾਵਨ ਗਾਰਡਨ ਕਿੱਥੇ ਸਥਿਤ ਹੈ? ਕਾਫੀ ਇੰਪੋਰਟੈਂਟ ਕੁਸ਼ਚਨ ਹੈ, ਕਾਫੀ ਵਾਰ ਐਗਜ਼ਾਮ ਵਿੱਚ ਰਿਪੀਟ ਵੀ ਹੋ ਚੁੱਕਿਆ ਇਹ। ਤਾਂ ਬ੍ਰਿੰਦਾਵਨ ਗਾਰਡਨ ਦਾ ਜਿਹੜਾ ਰਾਈਟ ਆਨਸਰ ਹੈ ਉਹ ਮੈਸੂਰ ਵਿੱਚ ਹੈ, ਆਪਸ਼ਨ ਨੰਬਰ ਡੀ ਇਸਦਾ ਰਾਈਟ ਆਨਸਰ ਹੈ। ਕੁਸ਼ਚਨ ਨੰਬਰ 18 ਦੀ ਗੱਲ ਕਰੀਏ, ਕਹਾਰ ਜਾਤੀ ਦੁਆਰਾ ਕੀਤਾ ਜਾਣ ਵਾਲਾ ਧੂਰੀਆ ਨਾਚ ਕਿਸ ਜ਼ਿਲ੍ਹੇ ਵਿੱਚ ਆਯੋਜਿਤ ਹੁੰਦਾ ਹੈ? ਤਾਂ ਰਾਈਟ ਆਨਸਰ ਹੈ ਜਿਹੜਾ ਉਹ ਬੁਦਲੇਖੰਡ ਵਿੱਚ ਹੁੰਦਾ ਹੈ, ਇਹ ਬਿਹਾਰ ਦਾ ਇੱਕ ਹਿੱਸਾ ਹੈ, ਸੋਰੀ ਯੂਪੀ ਦਾ ਇੱਕ ਹਿੱਸਾ ਹੈ, ਜ਼ਿਲ੍ਹਾ ਹੈ ਇਹ। ਤਾਂ ਕਹਾਰ ਜਾਤੀ ਦੁਆਰਾ ਇੱਥੇ ਦੋ ਕੁਸ਼ਚਨ ਇੰਕਲੂਡ ਹੁੰਦੇ ਨੇ, ਇੱਕ ਤਾਂ ਇਗਜ਼ਾਮ ਵਿੱਚ ਪੁੱਛਿਆ ਜਾ ਸਕਦਾ ਹੈ ਕਿ ਧੂਰੀਆ ਨਾਚ ਹੈ ਜਿਹੜੀ ਉਹ ਕਿਸ ਜਾਤੀ ਨਾਲ ਸੰਬੰਧਿਤ ਹੈ, ਤਾਂ ਤੁਸੀਂ ਰਾਈਟ ਯਾਦ ਰੱਖਣਾ ਕਹਾਰ ਜਾਤੀ ਨਾਲ ਸੰਬੰਧਿਤ ਹੈ। ਅਤੇ ਧੂਰੀਆ ਜਾਂ ਇਗਜ਼ਾਮ ਵਿੱਚ ਪੁੱਛਿਆ ਜਾ ਸਕਦਾ ਹੈ ਕਿ ਕਹਾਰ ਜਾਤੀ ਕਿਹੜੇ ਖੇਤਰ ਵਿੱਚ ਪਾਈ ਜਾਂਦੀ ਹੈ, ਯੂਪੀ ਦੇ ਬੁਦਲੇਖੰਡ ਵਿੱਚ ਪਾਈ ਜਾਂਦੀ ਹੈ, ਅਤੇ ਧੂਰੀਆ ਨਾਚ ਵੀ ਉੱਥੇ ਹੁੰਦਾ। ਤਾਂ ਇਹ ਲੋਕ ਨਾਚ ਲੋਕ ਗੀਤ ਬਾਰੇ ਵੀ ਕਾਫੀ ਕੁਸ਼ਚਨ ਇਗਜ਼ਾਮ ਵਿੱਚ ਬਣਦੇ ਨੇ, ਇਸ ਰਿਗਾਰਡਿੰਗ ਮੈਂ ਆਲਰੇਡੀ ਇੱਕ ਪ੍ਰੋਪਰ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤਾ, ਜੇ ਨਹੀਂ ਦੇਖੀ ਤਾਂ ਮੇਰੇ ਚੈਨਲ 'ਤੇ ਸਰਚ ਕਰ ਲਿਓ, ਫੋਕ ਡਾਂਸ ਲਿਖ ਕੇ ਬਾਏ ਮਨੂ ਮੋੜ ਲਿਖ ਕੇ ਸਰਚ ਕਰੋਗੇ ਤਾਂ ਈਜ਼ਲੀ ਤੁਹਾਨੂੰ ਯੂਟਿਊਬ 'ਤੇ ਮਿਲ ਜਾਵੇ। ਕੁਸ਼ਚਨ ਨੰਬਰ 9 ਦੀ ਗੱਲ ਕਰੀਏ, ਲਿੰਗ ਰਾਜ ਮੰਦਿਰ ਕਿੱਥੇ ਸਥਿਤ ਹੈ? ਕਾਫੀ ਇੰਪੋਰਟੈਂਟ ਕੁਸ਼ਚਨ ਹੈ, ਅਤੇ ਹੈੱਡ ਕੋਂਸਟੇਬਲ ਦੇ ਇਗਜ਼ਾਮ ਵਿੱਚ ਡਾਇਰੈਕਟਲੀ ਇਹ ਕੁਸ਼ਚਨ ਪੁੱਛਿਆ ਗਿਆ ਸੀ, ਇਸ ਕਰਕੇ ਥੋੜ੍ਹਾ ਰਾਈਟ ਡਾਊਨ ਕਰ ਲਿਓ ਐਂਡ ਯਾਦ ਕਰ ਲਿਓ। ਤਾਂ ਲਿੰਗ ਰਾਜ ਮੰਦਿਰ ਜਿਹੜਾ ਆਪਸ਼ਨ ਨੰਬਰ ਏ ਉੜੀਸਾ ਵਿੱਚ ਸਥਿਤ ਹੈ। ਕੁਸ਼ਚਨ ਨੰਬਰ 20 ਦੀ ਗੱਲ ਕਰੀਏ, ਪੰਜਾਬ ਦਾ 23ਵਾਂ ਜ਼ਿਲ੍ਹਾ ਕਿਹੜਾ ਬਣਿਆ?
ਇਹ ਤੁਹਾਨੂੰ ਜ਼ਰੂਰ ਪਤਾ ਹੋਵੇਗਾ, ਤਾਂ ਕਰਕੇ ਇਸਦਾ ਮੈਂ ਆਨਸਰ ਨਹੀਂ ਦਿੰਦਾ। ਜੇ ਤੁਹਾਨੂੰ ਪਤਾ ਹੈ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ, ਜੇ ਨਹੀਂ ਪਤਾ ਤਾਂ ਕਰਨਾ ਕਿ ਗੂਗਲ 'ਤੇ ਜਾਣਾ, ਸਰਚ ਕਰਨਾ, ਉੱਥੋਂ ਰੀਡ ਕਰਨਾ ਹੈ ਕਿ ਕਿਹੜਾ ਜ਼ਿਲ੍ਹਾ ਬਣਾਇਆ ਹੈ ਤੇਜ ਮਾਂ, ਐਂਡ ਵੀਡੀਓ ਵਿੱਚ ਆ ਕੇ ਕਮੈਂਟ ਕਰਕੇ ਮੈਨੂੰ ਵੀ ਜ਼ਰੂਰ ਦੱਸ ਦਿਓ। ਕੁਸ਼ਚਨ ਨੰਬਰ 21 ਦੀ ਗੱਲ ਕਰੀਏ, ਗੁਰੂ ਹਰੇ ਰਾਏ ਜੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਕੁਸ਼ਚਨ ਨੰਬਰ 21 ਦਾ ਆਪਸ਼ਨ ਨੰਬਰ ਏ, ਸੱਤਵਾਂ ਮਾਸਟਰ ਗੁਰੂ ਹਰ ਰਾਏ ਜੀ ਨੂੰ ਕਿਹਾ ਜਾਂਦਾ ਸੀ। ਤਾਂ ਇਸਦਾ ਕੁਸ਼ਚਨ ਆਪਸ਼ਨ ਨੰਬਰ ਏ ਹੈ ਜਿਹੜਾ, ਉਹ ਰਾਈਟ ਆਂਸਰ ਹੋ ਜਾਵੇ। ਕੁਸ਼ਚਨ ਨੰਬਰ 22 ਦੀ ਗੱਲ ਕਰੀਏ, ਮੀਰੀ ਪੀਰੀ ਨਾਂ ਦੀਆਂ ਦੋ ਤਲਵਾਰਾਂ ਦਾ ਕੀ ਅਰਥ ਹੈ? ਤਾਂ ਮੀਰੀ ਪੀਰੀ ਦੀਆਂ ਜਿਹੜੇ ਤਲਵਾਰਾਂ ਸੀ ਉਸਦਾ ਅਰਥ ਕੀ ਸੀ? ਆਪਸ਼ਨ ਨੰਬਰ ਸੀ, ਦੁਨਿਆਵੀ ਸੱਤਾ ਅਤੇ ਧਾਰਮਿਕ। ਮੀਰੀ ਦਾ ਅਰਥ ਸੀ ਦੁਨਿਆਵੀ ਸੱਤਾ, ਪੀਰੀ ਦਾ ਅਰਥ ਸੀ ਧਾਰਮਿਕ। ਕੁਸ਼ਚਨ ਨੰਬਰ 23 ਦੀ ਗੱਲ ਕਰੀਏ, ਕਿਸ ਕਿਸਮ ਦੀ ਖੰਡ ਸਭ ਤੋਂ ਮਿੱਠੀ ਹੁੰਦੀ ਹੈ? ਆਪਸ਼ਨ ਏ ਗਲੂਕੋਜ਼, ਆਪਸ਼ਨ ਬੀ ਲੈਕਟੋਜ਼, ਆਪਸ਼ਨ ਸੀ ਫਰੂਟੋਜ਼, ਆਪਸ਼ਨ ਸੀ ਸ਼ਹਿਦ। ਤਾਂ ਕੁਸ਼ਚਨ ਨੰਬਰ 23 ਦਾ ਰਾਈਟ ਆਂਸਰ ਜਿਹੜਾ ਉਹ ਫਰੂਟੋਜ਼ ਹੈ। ਇੱਥੇ ਥੋੜ੍ਹੀ ਸਪੈਲਿੰਗ ਇੱਥੇ ਵੀ ਮਿਸਟੇਕ ਹੋ ਸਕਦੀ, ਹੋ ਗਈ ਹੈ। ਫਰੂਟੋਜ਼ ਇਹ ਇੱਕ ਤਰ੍ਹਾਂ ਦੀ ਗਲੂਕੋਜ਼ ਚੀਨੀ ਹੁੰਦੀ ਹੈ ਜਿਹੜੀ ਫਰੂਟ ਵਿੱਚ ਪਾਈ ਜਾਂਦੀ ਹੈ, ਫਰੂਟ ਤੋਂ ਯਾਦ ਰੱਖ ਸਕਦੇ ਹੋ ਤੁਸੀਂ ਫਰੂਟੋਜ਼। ਓਕੇ ਦੋਸਤੋ, ਅਤੇ ਫਟਾਫਟ ਲਾਈਕ ਕਰ ਦਿਓ ਯਾਰ, ਕਾਫੀ ਮਿਹਨਤ ਨਾਲ ਤੁਹਾਡੇ ਵਾਸਤੇ ਕੁਐਸਚਨ ਫਾਈਂਡ ਕਰਕੇ ਹੈਂ ਵੀਡੀਓ ਵਿੱਚ ਕਨਵਰਟ ਕਰਕੇ ਐਡਿਟ ਕਰਕੇ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਹਾਂ। ਬਸ ਇੱਕ ਲਾਈਕ ਅਤੇ ਸਬਸਕ੍ਰਾਈਬ ਹੀ ਮੰਗਦੇ ਹਾਂ, ਕੋਈ ਆਪਣਾ ਖਾਸ ਘਾਟਾ ਨਹੀਂ ਹੁੰਦਾ ਲਾਈਕ ਅਤੇ ਸਬਸਕ੍ਰਾਈਬ ਕਰਨ ਵਿੱਚ। ਅਤੇ ਕੁਐਸਚਨ ਨੰਬਰ 24 ਦੀ ਗੱਲ ਕਰੀਏ, ਗੋਇਟਰ ਦੀ ਬਿਮਾਰੀ ਕਿਸ ਘਾਟ ਕਾਰਨ ਹੁੰਦੀ ਹੈ? ਦੋਸਤੋ, ਗੋਇਟਰ ਜਿਹੜੀ ਕਿ ਗਲੇ ਦੀ ਬਿਮਾਰੀ ਹੁੰਦੀ ਹੈ, ਆਪਣਾ ਜਿਹੜਾ ਨੈਕ ਇਹ ਸੁੱਜ ਜਾਂਦਾ ਹੈ, ਅਤੇ ਉਹ ਕਿਸ ਦੀ ਘਾਟ ਕਾਰਨ ਹੁੰਦੀ ਹੈ? ਤਾਂ ਆਇਰਨ ਦੀ ਘਾਟ ਕਾਰਨ ਇਹ ਬਿਮਾਰੀ ਹੋ ਜਾਂਦੀ ਆ। ਕੁਸ਼ਚਨ ਨੰਬਰ 25 ਦੀ ਗੱਲ ਕਰੀਏ, ਮਾਸਪੇਸ਼ੀਆਂ ਵਿੱਚ ਕਿਹੜਾ ਪ੍ਰੋਟੀਨ ਪਾਇਆ ਜਾਂਦਾ ਹੈ? ਤਾਂ ਮਾਸਪੇਸ਼ੀਆਂ ਵਿੱਚ ਆਪਣਾ ਐਕਟੀਨ ਨਾਮਕ ਪ੍ਰੋਟੀਨ ਪਾਇਆ ਜਾਂਦਾ, ਆਪਸ਼ਨ ਨੰਬਰ ਬੀ ਜਿਹੜਾ ਕੁਸ਼ਚਨ ਨੰਬਰ 25 ਦਾ ਸਹੀ ਆਂਸਰ ਹੈ। ਕੁਸ਼ਚਨ ਨੰਬਰ 26 ਦੀ ਗੱਲ ਕਰੀਏ, ਬਲੱਡ ਗਰੁੱਪ ਦੀ ਖੋਜ ਕਿਸਨੇ ਕੀਤੀ ਸੀ? ਤਾਂ ਬਲੱਡ ਗਰੁੱਪ ਦੀ ਖੋਜ ਲੈਂਡਰਸਟੀਨ ਨਾਮਕ ਸਾਇੰਟਿਸਟ ਨੇ ਕੀਤੀ ਸੀ। ਤਾਂ ਕੁਸ਼ਚਨ ਨੰਬਰ 26 ਦਾ ਰਾਈਟ ਆਂਸਰ ਇਜ਼ ਏ। ਕੁਸ਼ਚਨ ਨੰਬਰ 27 ਦੀ ਗੱਲ ਕਰੀਏ, ਦੁਨੀਆ ਦਾ ਸਭ ਤੋਂ ਛੋਟਾ ਪੰਛੀ ਕਿਹੜਾ ਹੈ? ਤਾਂ ਦੁਨੀਆ ਦਾ ਸਭ ਤੋਂ ਛੋਟਾ ਪੰਛੀ ਹੈ ਜਿਹੜਾ ਉਹ ਹੈਮਿੰਗ ਬਰਡ ਹੈ। ਤਾਂ ਕੁਸ਼ਚਨ ਨੰਬਰ 27 ਦਾ ਰਾਈਟ ਆਂਸਰ ਜਿਹੜਾ ਬੀ ਰਾਈਟ ਆਂਸਰ ਹੋ ਜਾਵੇਗਾ। ਕੁਸ਼ਚਨ ਨੰਬਰ 28 ਦੀ ਗੱਲ ਕਰੀਏ, ਇਹਨਾਂ ਵਿੱਚੋਂ ਕਿਹੜਾ ਵਿਟਾਮਿਨ ਚਰਬੀ ਵਿੱਚ ਘੁਲਣਸ਼ੀਲ ਹੈ? ਤਾਂ ਇਸਦਾ ਰਾਈਟ ਆਂਸਰ ਹੋਵੇਗਾ ਕੁਸ਼ਚਨ ਨੰਬਰ 28 ਦਾ, ਆਪਸ਼ਨ ਏ ਵਿਟਾਮਿਨ ਕੇ ਵੀ ਘੁਲ ਜਾਂਦਾ ਚਰਬੀ ਵਿੱਚ, ਅਤੇ ਵਿਟਾਮਿਨ ਈ ਵੀ, ਅਤੇ ਵਿਟਾਮਿਨ ਟੀ ਵੀ। ਤਾਂ ਕੇ ਈ ਡੀ ਇਹ ਤਿੰਨੇ ਵਿਟਾਮਿਨ ਨੇ ਚਰਬੀ ਵਿੱਚ ਘੁਲਣਸ਼ੀਲ ਨੇ, ਇਸ ਤੋਂ ਇਲਾਵਾ ਕੋਈ ਵੀ ਵਿਟਾਮਿਨ ਚਰਬੀ ਵਿੱਚ ਨਹੀਂ ਘੁਲਦਾ। ਕੁਸ਼ਚਨ ਨੰਬਰ 29 ਦੀ ਗੱਲ ਕਰੀਏ, ਰਾਜ ਸਭਾ ਵਿੱਚ ਵੱਧ ਤੋਂ ਵੱਧ ਕਿੰਨੇ ਮੈਂਬਰ ਹੋ ਸਕਦੇ ਨੇ? ਤਾਂ ਰਾਜ ਸਭਾ ਵਿੱਚ ਵੱਧ ਤੋਂ ਵੱਧ 250 ਮੈਂਬਰ ਹੋ ਸਕਦੇ ਨੇ। ਤਾਂ ਇਸਦਾ ਰਾਈਟ ਆਂਸਰ ਜਿਹੜਾ ਆਪਸ਼ਨ ਨੰਬਰ ਬੀ ਸਹੀ ਹੈ। ਕੁਸ਼ਚਨ ਨੰਬਰ 30 ਦੀ ਗੱਲ ਕਰੀਏ, ਭਾਰਤੀ ਸੰਵਿਧਾਨ ਵਿੱਚ ਸ਼ਾਸਨ ਦੇ ਬਾਰੇ ਕਿਹੜੇ ਅਨੁਛੇਦ ਵਿੱਚ ਲਿਖਿਆ ਹੋਇਆ? ਤਾਂ ਆਰਟੀਕਲ 86 ਵਿੱਚ ਲਿਖਿਆ ਹੋਇਆ ਆਪਣੇ ਸੰਵਿਧਾਨ ਵਿੱਚ, ਆਰਟੀਕਲ 86 ਵਿੱਚ ਕਿ ਸੰਵਿਧਾਨ ਦੀ ਸੋਰੀ ਸੰਸਦ ਦੀ ਬਣਤਰ ਕਿਸ ਤਰ੍ਹਾਂ ਦੀ ਹੋਵੇਗੀ, ਕੀ ਕੁਝ ਸੰਸਦ ਵਿੱਚ ਹੋਵੇਗਾ, ਸੰਸਦ ਕੋਲ ਕਿਹੜੀ ਕਿਹੜੀ ਪਾਵਰ ਹੋਵੇਗੀ ਅਤੇ ਕਿਹੜੀ ਕਿਹੜੀ ਪਾਵਰ ਨਹੀਂ ਹੋਵੇਗੀ। ਆਰਟੀਕਲ 86 ਵਿੱਚ ਲਿਖਿਆ ਹੋਇਆ। ਅਤੇ ਅੱਜ ਦੀ ਕਲਾਸ ਆਪਾਂ ਇੱਥੇ ਹੀ ਫਿਨਿਸ਼ ਕਰਦੇ ਹਾਂ, ਬਾਕੀ ਦੇ ਕੁਐਸਚਨ ਨੇ ਜਿਹੜੇ ਆਪਾਂ ਨੈਕਸਟ ਕਲਾਸ ਵਿੱਚ ਕਵਰ ਕਰ ਲਾਂਗੇ। ਉਦੋਂ ਤੱਕ ਤੁਸੀਂ ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਐਂਡ ਸਾਡਾ ਵਟਸਐਪ ਗਰੁੱਪ ਜ਼ਰੂਰ ਜੁਆਇਨ ਕਰ ਲਓ ਜਿਹੜਾ ਕਿ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ।